ਹਾਂਜੀ ਵੀਰ ਸਾਰੇ ਜਣੇ ਸਤਿ ਸ਼੍ਰੀ ਅਕਾਲ ਜੀ। ਅਸੀਂ ਆਏ ਆ ਤਰੀਕੇ ਪਿੰਡ ਅੱਜ ਡੈਰੀ ਫਾਰਮ ਤੇ ਹੂਫ ਕਰਦੇ ਆਪਣੀ 3-4 ਸਾਲ ਹੋ ਗਏ ਤੇ ਹੂਫ ਕਰਦੇ ਨੂੰ। ਤੇ ਅੱਜ ਹੁਣ ਆਪਾਂ ਪੂਰੀ ਫੀਲਡ ਦੀ ਕਰਤੀ ਜਿਹੜੀ ਪੂਰਾ ਹੈਗਾ ਦੀ ਸਾਰੇ ਫਾਰਮ ਦੀ ਹੂਫ ਹੋ ਗਈ। ਤੇ ਬਾਕੀ ਆਪਣੇ ਵੀਰ ਥੋੜੀ ਦਿੱਕਤ ਸੀ ਇਹਨਾਂ ਨੂੰ 30-35 ਸਾਲ ਹੋ ਗਏ ਵੀਰ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਪਰ ਇਹਨਾਂ ਨੇ ਹੌਸਲਾ ਨਹੀਂ ਛੱਡਿਆ, ਹੌਸਲਾ ਬੁਲੰਦ ਰੱਖਿਆ ਵੀ ਐਂ ਨਹੀਂ ਹੈਗਾ ਵੀ ਬੰਦਾ ਅਗਰ ਢਿੱਲ ਛੱਡ ਦਿੰਦਾ ਬੰਦਾ ਤੰਦਰੁਸਤ ਵੀ ਬੰਦੇ ਕਹਿੰਦੇ ਯਾਰ ਇੱਦਾਂ ਕਰਕੇ ਰੋਟੀਆਂ ਖਾ ਕੇ ਸਾੜਨ ਵਾਲਾ ਕੰਮ ਹੁੰਦਾ ਮੰਜਾ। ਬਾਕੀ ਇਹਨਾਂ ਨੇ ਹੌਸਲਾ ਨਹੀਂ ਛੱਡਿਆ ਹੈਗਾ, ਪੂਰੀ ਦਲੇਰੀ ਨਾਲ ਦਾ ਕੰਮ ਵੱਖ-ਵੱਖ ਕਰਦੇ ਨੇ। ਪਹਿਲਾਂ ਵੀ ਫਾਰਮ ਉਹਨਾਂ ਨਾਲ ਤਰੱਕੀ ਕਰਕੇ ਫਾਰਮ ਨਵਾਂ ਬਣਾਇਆ ਤੇ ਬਾਕੀ ਆਪਾਂ ਅਰਜਨ ਵੀਰ ਕਰਵਾਉਂਦਾ ਰਿਹਾ ਕੰਮ, ਜਿੰਨਾ ਕੰਮ ਕਰਵਾਇਆ ਅਰਜਨ ਨੇ ਕਰਵਾਇਆ। ਇਹ 20-25 ਸਾਲ ਦਾ ਵੀਰ ਉਹਨਾਂ ਨਾਲ ਹੀ ਆ। ਤੇ ਅਰਜਨ ਦੱਸ ਵੀ ਕਿਵੇਂ ਆਪਣਾ ਕੰਮ ਕਰਨ ਲੱਗਿਆ ਤੁਹਾਨੂੰ? ठीक है जी, शुरू से 30-35 साल हो गया काम करते हुए। अच्छा जी, बढ़िया चल रहा है कारोबार, ठीक है। सिरे चल रहा है। ਤੇ ਬਾਕੀ ਆਪਣਾ ਹੁਣ ਕੰਮ ਹੋਟਲ ਕਰਦੇ ਆਪਾਂ ਪੂਰੀ ਨੰਦਾ ਕਿ ਨਹੀਂ? हाँ जी, ਪੂਰੀ ਤਸੱਲੀ ਹੁੰਦੀ ਆ। तसल्ली ना लगा ਹੁਣ ਆਪਾਂ 4 ਸਾਲ ਦਾ ਕੰਮ ਕਰਦੇ ਨੂੰ 4 साल ਤੇ ਹੁਣ ਆਪਾਂ ਸਾਰਾ ਫੀਲਡ ਜਿਹੜਾ ਗਾਈਆਂ ਦਾ ਹੋ ਗਿਆ हाँ जी, ਕੰਟੀਨਿਊ ਆਪਾਂ 6 ਮਹੀਨੇ ਬਾਅਦ ਕਰਦੇ ਹੀ ਆ। हाँ जी, ਹਾਂ ਬਾਕੀ ਤਸੱਲੀ ਹੋ ਗਿਆ ਤਾਂ ਕੰਮ ਦੇਖੀ ਆ। हाँ जी। ਹਾਂ ਠੀਕ ਹੈ ਜੀ, ਧੰਨਵਾਦ।